यानी कि 35,000 हो गया इंडियन करंसी च जो 100 किलो दे सारे। अज फिर एक वीडियो आ काफां ते, काफ हुणे बड़े हुंदे जा रहे ने, जिवें जिवें टाइम लंघदा जा रहा ग्रो करते जा रहे ने ये सारे। कल इन्हां दे आपां ने जिहड़े सिंग ने वह दाग ते डीहोर्निंग करती इन्हां दी, हुण इहदे सिंग नहीं आउणगे। तुसीं आ देखो इहदे उपर जिहड़े तुसीं कलर लगे हुए देख रहे हो ना, लाल नीले रंग, ये स्प्रे पेंट करी सी कल उन्होंने, वैट आए थे जिहड़े सिंग कढ़न वास्ते। सिंग इन्हां दे हुण कढ़ते आपां ने, इहदे सिंग नहीं आउणगे दुबारा। आ देखो टोआ जिहा तुहानूं दिख रहा होगा इन्हां दे सिर ते, इह सिंग कढ़ते क्योंकि इह कीपरां ने सारियां दुध दे नाले काफ ने, बड़ियां हो गए दुध देणगियां, इस करके इन्हां दे सिंग ने जिहड़े कढ़ाते। जिहड़ी दूसरी ब्रीड आ बीफ वाली उन्हां दे तां सिंग आउंदे ही नहीं हैगे, उह अपन कढ़ाउण दी लोड़ नहीं पैंदी। ये हुण फीड खा रही ने अंदर रह के, लगभग लगभग हुण इन्हां दा वजन हो गया होगा 100 किलो। 100 किलो वजन होने तो बाद आप इन्हां नूं पैडक च कढ दांगे, पैडक च कढ के फिर ये पैडक च दुध पिया करनगे। हजे तो काफ़ी इन्हां ने 4 महीने दुध पीना ही पीना, थोड़ा घा भी खाणगे नाल, घा खाण दा इहनूं पता लगू, दुध पिया करनगे नाल नाल। आह जिहड़ी इन्हां दी फीड आ ये भी इन्हों मिलती रहेगी। आ भी कीपरा ने थोड़ी जी छोटिया ने, हजे फर्क है इन्हों का घट्टो घट दो या 3 हफ्तों का, वो दूसरिया ना, इस करके ये छोटिया लग गई ने, पर इन्हों के भी सिंग कढ़वाते। आ जी आह ब्रीड आ जर्जी, जर्जी ब्रीड आ, ये जर्जी ब्रीड का फायदा हों कि इस फैट बहुत होंगी ये मिल्क च, लीटर च घट दी है दुध, पर वैसे फैट बहुत ज़्यादा होंगी है दुध की। ये हैगी फ्रीजन ब्रीड आ, ये जी मेरे उंगलों चुंग रही है, ये फैट घट होंगी है पर लीटर बहुत ज़्यादा होंगे ने, ये घट्टो घट भी एवरेज आप ला के चलीए एक दिन का 20 तो 25 लीटर दुध इन्हें देना ही देना, एवें तो मैक्सीम तो 50 लीटर तक भी दिंदी है ने फ्रीजन। जिहड़ी आह ब्रीड आ काफ दी, आह ये ब्लैक कलर दी है, ये कीवी क्रॉस। हुण ये बनती किवें आ, आ फ्रीजन और वो जर्जी आ जिहड़ी परां जिहड़ी मैं पहला दिखाई आ, इन्हां दा मिक्सचर आ ये, आ दोनों का उहदी फैट ज़्यादा आ, इहदे लीटर ज़्यादा ने, दोवां दा मिक्सचर करके आह बनती है कीवी क्रॉस, काले रंग का काफ आ जिहड़ा, इहदे लीटर भी ज़्यादा ने, इहदे च फैट भी ज़्यादा होगी दुध च, ये कॉम्बीनेशन आ दोनों का। इस करके हुण आपां कोशिश कर रहे हैं भी अपना सारा जिहड़ा मॉब आ जिन्नियां भी गावां ने 300 साढ़े 300 आने वाले 4-5 साल सारियां कीवी क्रॉस हो जाए, सारियां ब्लैक हो जाए, आह जिवें डब खड़ब्बी जी आ फ्रीजन जा जर्जी आ, इहनूं खत्म करके सारियां ही, ये अपना आने वाला टारगेट आ फार्म का कि ये सारियां कीवी क्रॉस हो जाए, ताकि आपां नूं फैट भी ज़्यादा मिले, लीटर च भी दुध ज़्यादा होवे। बाकी अज मौसम थोड़ा जिहा ठंडा सनी नहीं हैगा, तां आह भी कीपरां ने, ये भी लगभग हुण 100 किलो दीआं हो जाणगीआं हफ्ते क तक, फिर आपां इहनां दा वेट वेट गेन करके जदों गेट वेट इन्हों का मिण के पूरा जो 100 किलो दी जी 100 किलो दियाँ ने ज 100 किलो तो बद ने, उन्होंने आप पैडक च कढ देंगे, फिर इनू दुध पिलाना भी उत्थे सौखा हो जाऊगा। मैं थोड़ा दिखाना दुध भी किदे नाल पिलावांगे, फिलहाल आप इस चीज़ नाल दुध पिला रहे हैं, ये ग्रेन टैंक आ जिहड़ा उरे जो भी उरे काफ रेयरिंग करदा जॉब करदा काफ रेयरिंग दी दुध पिलाउण दी उहनूं वरतदा, क्योंकि कल्ली कल्ली बाल्टी नाल तां दुध पिलाउणा बहुत औखा इहनां नूं। इस कंटेनर च 600 लीटर तक दुध पैंदा, 600 लीटर दुध पै जांदा इहदे च,
ਆ ਇਹ ਤੇ ਇੰਜਣ ਲੱਗਿਆ ਹੋਇਆ ਪੈਟਰੋਲ ਇੰਜਣ ਆ ਇਹਦੇ 'ਚ 2 ਕੁ ਲੀਟਰ ਪੈਂਦਾ ਆ ਇਹਦੀ ਟੈਂਕੀ ਆ ਪੈਟਰੋਲ ਵਾਲੀ 2 ਕੁ ਲੀਟਰ ਪੈਟਰੋਲ ਪੈਂਦਾ ਫਿਰ ਇਹ ਕਾਫੀ ਦਿਨ ਕੱਢ ਜਾਂਦਾ 2 ਲੀਟਰ ਨਾਲ ਮੇਰਾ ਖਿਆਲ ਹਫ਼ਤਾ ਕੱਢੇ ਜਾਂਦਾ ਇਹਦੇ 'ਚ ਦੁੱਧ ਭਰ ਕੇ ਆਹ ਜਿਵੇਂ ਆਪਾਂ ਪੈਟਰੋਲ ਪੰਪ ਤੋਂ ਤੇਲ ਪਾਉਂਦੇ ਹਾਂ ਨਾ ਫਿਰ ਇਹਦੇ 'ਚੋਂ ਦੁੱਧ ਨਿਕਲਦਾ ਇਹਦੇ ਮੀਟਰ ਵੀ ਲੱਗਿਆ ਹੋਇਆ ਹੁੰਦਾ ਮੀਟਰ ਤਾਰਤਾ ਸੀ ਆਪਾਂ ਕਿਉਂਕਿ ਰਫਲੀ ਆਈਡੀਆ ਜਿਹਾ ਹੋ ਜਾਂਦਾ ਪਹਿਲਾਂ ਤਾਂ ਮੀਟਰ ਲੱਗਿਆ ਹੋਇਆ ਹੁੰਦਾ ਸੀ ਇੱਥੇ ਉਹ ਮੀਟਰ ਪਤਾ ਨਹੀਂ ਕਿਉਂ ਤਾਰਤਾ ਸੀਗਾ ਕਿਸੇ ਕਾਰਨ ਕਰਕੇ ਫਿਰ ਇਹਨੂੰ ਇੱਥੋਂ ਪੈਟਰੋਲ ਜਿਵੇਂ ਉਹ ਪੈਟਰੋਲ ਭਰਦੇ ਹਾਂ ਉਸ ਚੀਜ਼ ਨਾਲ ਉਸ ਚੀਜ਼ ਵਾਂਗੂ ਇਹ 'ਚੋਂ ਦੁੱਧ ਨਿਕਲਦਾ ਜਦੋਂ ਇਹ ਇੰਜਣ ਜਿਹੜਾ ਸਟਾਰਟ ਹੁੰਦਾ ਫਿਰ ਆਹ ਫੀਡਰ ਹੁੰਦੇ ਨੇ ਆਹ ਫੀਡਰਾਂ ਦੇ ਵਿੱਚ ਆਪਾਂ ਉਸ ਪੈਟਰੋਲ ਪੰਪ ਵਾਲੀ ਚੀਜ਼ ਉਹ ਪੰਪ ਦੇ ਨੋਜ਼ਲ ਨਾਲ ਇਹਦੇ 'ਚ ਦੁੱਧ ਪਾਈ ਜਾਂਦੇ ਹਾਂ ਅਰਕਾਫ ਇੱਥੋਂ ਪੀਂਦੇ ਰਹਿੰਦੇ ਨੇ ਦੁੱਧ ਜਿਹੜੀਆਂ ਥੱਲੇ ਚੁੰਗਣੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਇਸ ਤਰ੍ਹਾਂ ਇਹਨਾਂ ਨੂੰ ਕਾਫ ਰੇਅਰਿੰਗ ਕਹਿੰਦੇ ਨੇ ਇਹਨੂੰ ਦੁੱਧ ਪਿਲਾਉਣ ਨੂੰ ਕਾਫ ਰੇਅਰਿੰਗ ਕਰਨੀ ਪੈਂਦੀ ਆ ਹੋਰ ਚੀਜ਼ਾਂ ਦਾ ਵੀ ਖਾਸਾ ਖਿਆਲ ਰੱਖਿਆ ਜਾਂਦਾ ਉਰੇ ਜਿਵੇਂ ਪਾਣੀ ਦਾ ਖਾਸ ਕਰਕੇ ਇਹਨਾਂ ਦਾ ਉਹ ਪਾਣੀ ਆ ਰਿਹਾ ਉੱਤੋਂ ਵਾਟਰ ਲਾਈਨ ਪਾਣੀ ਤਾਂ ਖੈਰ ਇਹ ਘੱਟ ਵੱਧ ਹੀ ਪੀਂਦੇ ਨੇ ਛੋਟੇ ਹੁੰਦੇ ਨੇ ਪਰ ਫਿਰ ਵੀ ਇਹਨਾਂ ਦਾ ਧਿਆਨ ਰੱਖਣਾ ਪੈਂਦਾ ਖਾਸ ਕਰਕੇ ਬਿਮਾਰੀ ਤੋਂ ਬਹੁਤ ਧਿਆਨ ਰੱਖਣਾ ਪੈਂਦਾ ਇਹਨਾਂ ਦਾ ਕਿ ਇਹਨਾਂ ਨੂੰ ਕੋਈ ਬਿਮਾਰੀ ਨਾ ਹੋ ਜਾਵੇ ਸਕਾਰਬਸ ਨਾ ਹੋ ਜਾਣ ਜਾਂ ਇਹ ਕਈ ਵਾਰ ਡਾਊਨ ਫੀਲ ਕਰਦੇ ਨੇ ਥੋੜ੍ਹਾ ਪਤਾ ਲੱਗਣ ਲੱਗ ਜਾਂਦਾ ਨਾ ਕਿ ਇਹ ਬਿਮਾਰ ਨੇ ਜਾਂ ਨਹੀਂ ਫਿਰ ਐਂਜੀਮਾਈਸੀਨ ਵਗੈਰਾ ਡਰੱਗ ਇਹਨਾਂ ਨੂੰ ਇੰਜੈਕਸ਼ਨ ਦਿੱਤੇ ਜਾਂਦੇ ਨੇ ਕਿਉਂਕਿ ਇਕੱਲਾ ਇਕੱਲਾ ਕਾਫ ਬਹੁਤ ਕੀਮਤੀ ਆ ਜੇ ਹੁਣ ਇਹ ਕਾਫ ਘੱਟ ਜਾਣ ਤਾਂ ਆਉਣ ਵਾਲੇ ਸੀਜ਼ਨ 'ਚ ਆਪਣੇ ਕੋਲ ਗਾਵਾਂ ਵੀ ਘੱਟ ਜਾਣਗੀਆਂ ਗਾਵਾਂ ਘੱਟ ਗਈਆਂ ਤਾਂ ਦੁੱਧ ਘੱਟ ਜੂਗਾ ਤਾਂ ਨੁਕਸਾਨ ਹੀ ਨੁਕਸਾਨ ਆ ਦੂਜੇ ਪਾਸੇ ਵੀ ਆਪਣੇ ਕੋਲ ਵੈਸੇ ਮਿਕਸ ਆ ਕੀਪਰਾਂ ਨੇ ਇਹ ਹੇਫਰਾਂ ਜਿਹੜੀਆਂ ਬੜੀਆਂ ਹੋ ਕੇ ਗਾਵਾਂ ਬਣਨਗੀਆਂ ਪਰ ਇਹ ਵੀ ਵੱਡੇ ਨੇ ਕਾਫੀ ਪਰ ਜਿਹੜਾ ਤੁਸੀਂ ਉਹ ਦੇਖ ਰਹੇ ਹੋ ਵਾਈਟ ਕਲਰ ਦਾ ਕਾਫ ਇਹ ਹੈਗਾ ਬੈਲਜੀਅਮ ਬਲੂ ਇਹ ਦੇਖਣ ਨੂੰ ਥੋੜ੍ਹਾ ਥੋੜ੍ਹਾ ਇਹਨਾਂ ਵਰਗਾ ਹੀ ਆ ਫਰੀਜ਼ਨਾਂ ਵਰਗਾ ਪਰ ਇਹ ਫਰੀਜ਼ਨ ਨਹੀਂ ਇਹ ਬੈਲਜੀਅਮ ਬਲੂ ਆ ਇਹ ਬੀਫ ਵਾਸਤੇ ਵਰਤਿਆ ਜਾਂਦਾ ਮੀਟ ਵਾਸਤੇ ਆਹ ਦੇਖੋ ਇਹਦਾ ਰੰਗ ਥੋੜ੍ਹਾ ਜਿਹਾ ਅਲੱਗ ਆ ਐਵੇਂ ਲੱਗਦਾ ਜਿਵੇਂ ਤਾਂ ਆ ਗਏ ਹੋਣ ਇਹਨਾਂ ਦੇ ਚਿੱਟੇ ਵਾਲ ਆ ਗਏ ਹੋਣ ਵਿੱਚ ਪਰ ਇਹ ਬਰੀਡ ਐਵੇਂ ਦੀ ਆ ਇਹ ਦੁੱਧ ਨਹੀਂ ਦਿੰਦੀ ਵੱਡੀ ਹੋ ਕੇ ਇਹ ਸਿਰਫ ਆਪਾਂ ਨੂੰ ਮੀਟ ਹੀ ਦਊਗੀ ਮੈਂ ਤੁਹਾਨੂੰ ਪਰਲੇ ਪਾਸੇ ਵੀ ਲਿਜਾ ਕੇ ਦਿਖਾਉਣਾ ਇਹ ਪਿਓਰ ਨਹੀਂ ਹੈਗਾ ਬੈਲਜੀਅਮ ਬਲੂ ਤੁਹਾਨੂੰ ਪਿਓਰ ਦਿਖਾਉਣਾ ਮੈਂ ਪਰਾਂ ਦੂਜੇ ਪੈਨ 'ਚ ਰੱਖਿਆ ਹੋਇਆ ਆਹ ਫੀਡਰ ਆ ਜਿਹ 'ਚੋਂ ਇਹ ਫੀਡ ਖਾਂਦੇ ਨੇ ਇੱਥੇ ਫੀਡ ਪਾ ਦਿੰਦੇ ਹਾਂ ਖਾਲੀ ਆ ਹੁਣ ਤਾਂ ਭਰਨਾ ਪਊ ਉੱਪਰ ਫੀਡ ਪਾ ਦਿੰਦੇ ਹਾਂ ਜਿਵੇਂ ਜਿਵੇਂ ਇਹ ਥੱਲੋਂ ਫੀਡ ਖਾਂਦੇ ਰਹਿੰਦੇ ਨੇ ਖਾਲੀ ਹੁੰਦਾ ਰਹਿੰਦਾ ਇਹ ਉੱਪਰੋਂ ਫੀਡ ਗਿਰਦੀ ਰਹਿੰਦੀ ਆ ਇਹ ਚੱਲ ਰਿਹਾ ਜੀ ਅੱਜ ਕੱਲ੍ਹ ਉਰੇ ਕਾਫ ਰੇਅਰਿੰਗ 'ਚ ਬਾਕੀ ਆਪਾਂ ਨੂੰ ਬਰੀਡ 'ਤੇ ਬਹੁਤ ਗੌਰ ਕਰਨੀ ਪੈਂਦੀ ਆ ਹਜੇ ਆਪਣੇ ਕੋਲ ਕੀਵੀ ਕ੍ਰੋਸ ਨੇ ਨਾ ਜਿਹੜੀਆਂ ਹੇਫਰਾਂ ਉਹ ਪ੍ਰੋਪਰ ਨਹੀਂ ਹੈਗੀਆਂ ਪਿਓਰ ਨਹੀਂ ਕਿਉਂਕਿ ਜਿਨ੍ਹਾਂ ਦਾ ਉਹ ਪਿਓਰ ਉਹ ਹੁੰਦੀਆਂ ਨੇ ਜਿਹੜੀਆਂ ਪੂਰੀਆਂ ਬਲੈਕ ਹੋਣ ਜਿਵੇਂ ਆਹ ਇਹ ਪਿਓਰ ਆ ਜਮੀ ਦੇਖੋ ਬਲੈਕ ਆ ਇਹਦੇ ਕੋਈ ਵਾਈਟ ਮਾਰਕ ਨਹੀਂ ਇਹ ਪਿਓਰ ਕੀਵੀ ਕ੍ਰੋਸ ਆ
ਐਵੇਂ ਦੀਆਂ ਆਪਾਂ ਨੂੰ ਸਾਰੀਆਂ ਗਾਵਾਂ ਚਾਹੀਦੀਆਂ ਨੇ ਆਉਣ ਵਾਲੇ ਟਾਈਮ 'ਚ। ਫਿਰ ਆਪਣੀ ਪ੍ਰੋਡਕਸ਼ਨ ਵਧੂਗੀ, ਫਿਰ ਹੀ ਦੁੱਧ ਔਰ ਫੈਟ ਲੀਟਰਾਂ 'ਚ ਵੀ ਔਰ ਫੈਟ 'ਚ ਵੀ ਬਹੁਤ ਉੱਪਰ ਜਾਊਗਾ। ਫੈਟ ਨੂੰ ਮੈਂ ਇੱਥੇ, ਵੈਸੇ ਇੱਥੇ ਫੈਟ ਨਹੀਂ ਹੁੰਦੀ, ਇੱਥੇ ਮਿਲਕ ਸੋਲਿਡ ਹੁੰਦੇ ਨੇ, ਪਰ ਆਪਣੇ ਪੰਜਾਬੀ 'ਚ ਸਮਝਾਉਣ ਵਾਸਤੇ ਫੈਟ ਸ਼ਬਦ ਦੀ ਵਰਤੋਂ ਕਰ ਰਹੇ ਹਾਂ। ਮੈਂ ਇਹ ਸਕਾਫ ਦੀ ਗੱਲ ਕਰ ਰਿਹਾ ਸੀ ਜੀ, ਇਹ ਆ ਪਿਓਰ ਬੈਲਜੀਅਮ ਬਲੂ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਜੀ, ਜੋ ਡੱਬ ਜੇ ਸੀਗੇ ਉਹ ਵੀ ਬੈਲਜੀਅਮ ਬਲੂ ਸੀ, ਪਰ ਉਹ ਪਿਓਰ ਨਹੀਂ ਸੀ, ਉਹਦੀ ਇੰਨੀ ਕੀਮਤ ਨਹੀਂ। ਆਹ ਪਿਓਰ ਆ, ਦੇਖੋ ਬਿਲਕੁਲ ਚਿੱਟਾ ਹੈਗਾ, ਇਹ ਵੀ ਬੈਲਜੀਅਮ ਬਲੂ ਆ, ਉਹ ਵੀ ਬੈਲਜੀਅਮ ਬਲੂ ਆ, ਪਰ ਇਹ ਤੁਸੀਂ ਦੇਖੋ ਇਹਦੇ ਵਿੱਚ ਨਾ ਡੱਬ ਨੇ, ਦਾਗ ਨੇ ਕਾਲੇ ਕਾਲੇ। ਇਹਦੀ ਕੀਮਤ ਇੰਨੀ ਖਾਸ ਨਹੀਂ ਹੋਊਗੀ ਕਿਉਂਕਿ ਇਹ ਪਿਓਰ ਨਹੀਂ, ਪਰ ਉਹ ਸਾਰਾ ਦੇਖੋ ਵਾਈਟ ਆ, ਉਹ ਪਿਓਰ ਆ। ਬਸ ਉਹਦੇ ਕੰਨ ਨੇ ਜਿਹੜੇ ਬਲੈਕ ਨੇ, ਉਹ ਹੋਣੇ ਵੀ ਚਾਹੀਦੇ ਨੇ ਕਿਉਂਕਿ ਉਹ ਬਰੀਡ ਐਵੇਂ ਦੀ ਆ, ਉਹ ਪੂਰਾ ਪ੍ਰੋਪਰ ਐਗਜੈਕਟ ਪਿਓਰ ਬਰੀਡ ਆ ਬੈਲਜੀਅਮ ਬਲੂ ਦੀ। ਇਹ ਆਪਾਂ ਇਸ ਫਾਰਮ 'ਤੇ ਇਸ ਵਾਰ ਪਹਿਲੀ ਵਾਰੀ ਬੈਲਜੀਅਮ ਬਲੂ ਸਟਰੋ ਯੂਜ਼ ਕਰੇ ਸੀਗੇ, ਪਹਿਲੀ ਵਾਰ ਆਰਟੀਫਿਸ਼ਲ ਇੰਜੈਮੀਨੇਸ਼ਨ 'ਚ, ਕਿਉਂਕਿ ਪਿਛਲੀ ਵਾਰ ਇਹਦੀ ਡਿਮਾਂਡ ਬਹੁਤ ਸੀ, ਕੀਮਤ ਵਧੀਆ ਦੇ ਰਹੇ ਸੀ ਇਹਨਾਂ ਦੀ ਇਸ ਕਰਕੇ। ਪਰ ਇਹ ਦੋਨਾਂ 'ਚ ਮੈਂ ਤੁਹਾਨੂੰ ਡਿਫਰੈਂਸ ਦਿਖਾਉਣਾ ਸੀਗਾ, ਉਹ ਪਿਓਰ ਆ, ਆਹ ਪਿਓਰ ਨਹੀਂ ਹੈਗਾ, ਪਰ ਕੀਮਤ ਇਹਨਾਂ ਦੀ ਫਿਰ ਵੀ ਵਧੀਆ ਮਿਲ ਜੂਗੀ, ਇਹਦੀ ਅੱਧੀ ਮਿਲੂਗੀ ਕੀਮਤ। ਜੇ ਉਹ $600 ਦਾ ਤਾਂ ਸਿਰਫ 300 ਦਾ ਹੀ ਵਿਕੂਗਾ। ਬਾਕੀ ਆਹ ਹੈਗੇ ਨੇ ਹੈਰੇਫੋਰਡ ਕਾਫ, ਇਹਨਾਂ ਇਹ ਫੇਮਸ ਨੇ ਜੀ ਨਿਊਜ਼ੀਲੈਂਡ 'ਚ, ਇਹ ਵੀ ਬੀਫ ਵਾਸਤੇ ਇਹਦੀ ਵਰਤੋਂ ਹੁੰਦੀ ਆ। ਇਹ ਵੱਡੇ ਹੋ ਕੇ ਦੁੱਧ ਨਹੀਂ ਦੇਣਗੇ, ਇਹ ਸਿਰਫ ਵਿਚਾਰੇ ਮੀਟ ਵਾਸਤੇ ਯੂਜ਼ ਹੁੰਦੇ ਨੇ, ਪਰ ਇਹ ਕਾਫੀ ਫੇਮਸ ਬਰੀਡ ਹੈ ਇੱਥੋਂ ਦੀ ਬੈਲਜੀਅਮ। ਇਹ ਦੋ ਕਲਰ 'ਚ ਹੁੰਦੇ ਨੇ, ਇੱਕ ਆ ਬਰਾਊਨ 'ਚ ਆ ਦੇਖੋ, ਇਹ ਬਰਾਊਨ ਕਲਰ ਦਾ, ਇਹ ਬਲੈਕ ਦਾ। ਇਹ ਜਦੋਂ ਹੋ ਜਾਂਦੇ ਨੇ 100-100 ਕਿਲੋ ਦੇ, ਤਾਂ ਇਹਨਾਂ ਦੀ ਵੀ ਕੀਮਤ $500 to $600 ਹੁੰਦੀ ਆ ਜਦੋਂ ਇਹ 100 ਕਿਲੋ ਦੇ ਹੋ ਜਾਣ। 100 ਕਿਲੋ ਦੇ ਛੇਤੀ ਹੋ ਜਾਂਦੇ ਨੇ, 3-4 ਹਫ਼ਤਿਆਂ 'ਚ ਹੀ ਉਹ, ਜੇ ਆਪਾਂ ਇਹਦੀ ਵਧੀਆ ਦੇਖਭਾਲ ਕਰੀਏ ਨਾ, ਫੀਡ ਫੂਡ ਜਾਂ ਦੁੱਧ ਦੱਧ ਇਹਨਾਂ ਨੂੰ ਵਧੀਆ ਦਈਏ, ਜਿਵੇਂ 4 ਲੀਟਰ ਇੱਕ ਦਿਨ ਦਾ, 6 ਲੀਟਰ ਤੱਕ ਵੀ ਦੇਣੇ ਆਪਾਂ, ਔਰ ਇਹਨੂੰ ਫੀਡ ਵੀ ਦੇ ਰਹੇ ਹਾਂ, ਦੇਖੋ ਆ ਫੀਡ ਆ ਇਹਨਾਂ ਦੀ। ਤਾਂ ਇਹਨਾਂ ਦੀ ਕੀਮਤ $600 ਆ, ਯਾਨੀ ਕਿ 35,000 ਹੋ ਗਿਆ ਇੰਡੀਅਨ ਕਰੰਸੀ 'ਚ ਜਦੋਂ ਇਹ 100 ਕਿਲੋ ਦੇ ਹੋ ਗਏ ਜਾਂ 100 ਕਿਲੋ ਤੋਂ ਪਲੱਸ ਹੋ ਗਏ, ਕਿਉਂਕਿ ਵੱਡੇ ਹੋ ਕੇ ਤਾਂ ਇਹ ਕਾਫੀ ਮਹਿੰਗੇ ਵਿਕਦੇ ਨੇ, 1-2 ਸਾਲ ਜਦੋਂ ਇਹਨੂੰ ਪਾਲ ਕੇ ਉਹ ਬੀਫ ਵਾਸਤੇ ਵੇਚਦੇ ਨੇ। ਇਹਨਾਂ ਦੀ ਵੀ ਕੀਮਤ ਲਗਭਗ ਸੇਮ ਹੀ ਹੁੰਦੀ ਹੈ ਬੈਲਜੀਅਮ ਬਲੂ ਦੀ, ਤਾਂ ਇਹ ਬੀਫ ਵਾਲੀ ਬਰੀਡ ਆ। ਬਾਕੀ ਆਹ ਹੁਣ ਦੂਜਾ ਪੈਨ ਆ, ਇਹਦੇ 'ਚ ਜਿਹੜਾ ਉਹ ਖੜਾ ਦੇਖੋ ਬਰਾਊਨ ਜੇ ਕਲਰ ਦਾ, ਉਹ ਮਰੀ ਗਰੇ ਆ, ਉਹ ਵੀ ਬੀਫ ਵਾਸਤੇ ਵਰਤਿਆ ਜਾਂਦਾ, ਮੀਟ ਦੇ ਕੰਮ ਆਉਂਦਾ ਉਹ ਵੀ। ਆਹ ਕੀਵੀ ਕ੍ਰੋਸ ਆ ਜੀ, ਇਹ ਵੀ ਪਿਓਰ ਆ ਦੇਖੋ, ਇਹਦੇ ਕੋਈ ਦਾਗ ਨਹੀਂ ਹੈਗਾ, ਵਿੱਚ ਪੂਰਾ ਬਲੈਕ ਆ, ਤਾਂ ਇਹ ਵੀ ਵਧੀਆ ਵੱਡੀ ਹੋ ਕੇ ਗਾਂ ਬਣੂਗੀ ਕੀਵੀ ਕ੍ਰੋਸ। ਤਾਂ ਇਹ ਰਫਲੀ ਜੀ ਵੀਡੀਓ ਸੀ ਜੀ ਅੱਜ ਵਾਲੀ ਕਾਫਾਂ 'ਤੇ, ਦਿਖਾਉਣ ਵਾਸਤੇ ਕਿ ਪੈਡਕ 'ਤੇ, ਪੈਡਕ ਦੇ ਲਿਆਉਣ ਤੋਂ ਬਾਅਦ ਕੀ ਬਣ ਰਿਹਾ ਕਾਫਾਂ ਦਾ। 150 ਗਾਂ ਕਾਫ ਹੋ ਚੁੱਕੀ ਆ, 300 'ਚੋਂ 350 ਗਾਂ 'ਚੋਂ, ਕਿਉਂਕਿ ਵਿੱਚ ਪਤਾ ਨਹੀਂ ਲੱਗ ਰਿਹਾ ਹਜੇ, ਕੁਛ ਐਮਪਟੀ ਨੇ, ਖਾਲੀ ਵੀ ਨੇ, ਕੁਛ ਔਟਮ ਵੀ ਨੇ। ਤਾਂ ਆਪਾਂ ਨੂੰ 300 ਗਾਂ ਆਪਾਂ ਲਾ ਕੇ ਚੱਲੀਏ ਵੀ ਇਸ ਸੀਜ਼ਨ ਆਪਾਂ ਮਿਲਕ ਕਰਾਂਗੇ, ਬਾਕੀ ਅੱਗੇ ਸੁਣਗੀਆਂ ਜਾ ਕੇ ਔਟਮ 'ਚ ਜਿਹੜੀਆਂ ਰਹਿ ਜਾਣਗੀਆਂ। ਤਾਂ ਜੁੜੇ ਰਹੋ ਜੀ ਅੱਗੇ ਚੈਨਲ ਨਾਲ, ਤੁਹਾਨੂੰ ਅੱਗੇ ਅੱਗੇ ਅਪਡੇਟ ਕਰਦੇ ਰਹਾਂਗੇ, ਦਿਖਾਉਂਦੇ ਰਹਾਂਗੇ ਵੀ ਕਿਵੇਂ ਗਰੋ ਹੋ ਰਹੇ ਨੇ ਕਾਫ। ਇਹ ਕਾਫਾਂ 'ਤੇ ਮੇਰੀ ਦੂਸਰੀ ਵੀਡੀਓ ਸੀਗੀ ਹੁਣ ਤੱਕ ਦੀ, ਤਾਂ ਹੁਣ ਤੱਕ ਇਹ ਬਸ 100 ਕਿਲੋ ਦੇ ਹੋਣ ਵਾਲੇ ਨੇ, ਇਸ ਕਰਕੇ ਮੈਂ ਇਹ ਵੀਡੀਓ ਬਣਾਇਆ। ਪਹਿਲਾਂ ਵੀਡੀਓ ਜਦੋਂ ਬਣਾਈ ਸੀ ਉਦੋਂ ਤਾਂ ਕੁਛ ਕੁ ਕੋਈ 1 ਹਫ਼ਤੇ ਦਾ ਸੀ, ਕੋਈ 4 ਹਫ਼ਤੇ ਦਾ ਸੀ, ਸੋਰੀ 4 ਹਫ਼ਤੇ ਕਹਿ ਗਿਆ, 1 ਹਫ਼ਤੇ ਦਾ ਜਾਂ 4 ਦਿਨਾਂ ਦਾ ਹੀ ਕਾਫ ਸੀਗਾ। ਹੁਣ ਇਹਨੂੰ ਲਗਭਗ 4 ਵੀਕਾਂ ਦੇ ਹੋ ਗਏ, ਮਹੀਨਾ ਹੋ ਗਿਆ ਕਾਵਿੰਗ ਸ਼ੁਰੂ ਹੋਈ ਨੂੰ,
तो एथिक तक प्रोसैस पहुँचे हूँ इन्हों की अगली स्टेज होगी ये पैडक कट देंगे आप इन्हों टीके ला के टीके इन्हों लगन गए जिमें लैपटो लगेगा ज 5-in-1 लगता वो मैं थोड़ा अगे अगे जो लावे दिखाऊंगा हूँ सिंह काढ़ के इन दे तो इन्हों आप पैडक छड़ा पैडक हूँ दुध पिलाया करा आह कैफेटेरिया जी ये एक साल अंदर ही खड़ा जी क्योंकि हूँ यदि आप वरतों नहीं ना कर रहे है इस करके बाहर ही खड़ा रखा सी अपने एवं आ देखो ये मिट्टी मुट्टी जमी पई है हूँ इनू वॉश करके वरतों से लिया बो जिमें मैं दस रहा ना भी थोनू हूँ वो बाहर क्ढने पैणगे जोड़े 100 किलो तो उपर हो गए काफ उन्हों पैडकों सारा घा घू देना पै करूँ फिर ये दुध पिलाया करा ये 500 लीटर दुध आ जाता दुध इस भरया जाता तो आइडा तो पैंता रहा टैप खोल के टैप खोलन तो बाद दुध सारा उस भरया जाता सैडा तो फिर निप्पलों नाल चुंघते हैं तो सारे निप्पल भी चेंज करने पैणगे क्योंकि पिछले साल वाले ने वॉश वूश करके चंगी तरह फिर तुम अगली किसी वीडियो दिखावे जो पैडकों दुध पिला लग गए ये कैफेटेरिया ये ही आप फिर क्योंकि ये 60 काफ एक बार दुध पीते हैं 30 एक पासे 30 दूजे पासे फिर एक स्टेज आऊगी जो दुध छड़ देंगे पीना फिर इकला ग्रास से हो जाएंगे वो अगे अगे जिमें वीडियो चलूगी सारा प्रोसैस होगा वो आप दिखा जावे वीडियो देखने लिए थोड़ा बहुत बहुत धन्यवाद कमेंट करके जरूर दस्यो कि वीडियो किमें लगी।